ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸ਼੍ਰੀਲੰਕਾ ਦੇ ਸਾਊਥ ਪਾਰਟ ਦੇ ਵਿੱਚ ਜੋ ਕਿ ਮੋਸਟ ਅਫੈਕਟਡ ਏਰੀਆ ਸੀ, ਉੱਥੇ ਖਾਲਸਾ ਏਡ ਦੀ ਟੀਮ ਕਡਵਾ ਪਿੰਡ ਦੇ ਵਿੱਚ ਪਹੁੰਚੀ ਹੈ। ਸੋ ਇਸ ਪਿੰਡ ਦੇ ਵਿੱਚ ਤਕਰੀਬਨ 122 ਘਰ ਸੀ ਜਿਹੜੇ ਕਿ ਫੁੱਲੀ ਅਫੈਕਟਡ ਸੀ ਫਲੱਡ ਤੋਂ। ਸੋ ਜੋ ਕੱਲ ਕਿਟਸ ਪ੍ਰਿਪੇਅਰ ਕੀਤੀਆਂ ਗਈਆਂ, ਅੱਜ ਉਹ ਇਸ ਪਿੰਡ ਦੇ ਵਿੱਚ ਪਹੁੰਚ ਕਰਕੇ, ਜੋ ਕਿ ਕੋਲੰਬੋ ਤੋਂ ਤਕਰੀਬਨ 4 ਘੰਟੇ ਦੀ ਡਰਾਈਵ ਤੇ ਸੀ, ਉੱਥੇ ਪਹੁੰਚ ਕਰਕੇ ਅੱਜ ਡਿਸਟ੍ਰੀਬਿਊਸ਼ਨ ਸਟਾਰਟ ਕੀਤੀ ਗਈ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਜੋ ਆਈਟਮਸ, ਜ਼ਰੂਰੀ ਲੋੜ ਵਾਲੀਆਂ ਚੀਜ਼ਾਂ ਜੋ ਉਹਨਾਂ ਦੇ ਘਰਾਂ ਦੇ ਵਿੱਚ ਕੰਮ ਆ ਸਕਣ, ਫਲੱਡ ਦੇ ਕਰਕੇ ਜੋ ਉਹਨਾਂ ਦੇ ਘਰ ਦੇ ਵਿੱਚ ਸਾਰਾ ਸਮਾਨ ਪਾਣੀ ਦੇ ਕਰਕੇ ਖਰਾਬ ਹੋ ਚੁੱਕਿਆ ਸੀ। ਸੋ ਇੱਕ ਕਿਟ ਪ੍ਰਿਪੇਅਰ ਕੀਤੀ ਗਈ ਸੀ ਖਾਲਸਾ ਏਡ ਦੀ ਟੀਮ ਵੱਲੋਂ। ਸੋ ਅੱਜ ਉਹ ਇੱਥੇ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਫਲੋਰ ਮੈਟਸ, ਬਕੇਟਸ, ਮਗਸ, essential kits including sari items like candles, mosquito coil, sanitary napkin for ladies, bathing soap, washing soap, matches, buckets, and these are the most needful item, mosquito nets. So ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਕਰਕੇ ਅੱਜ ਇਹ ਕਾਰਜ ਸਫਲ ਹੋ ਰਿਹਾ। ਖਾਲਸਾ ਏਡ ਨੂੰ ਤੁਸੀਂ ਸਪੋਰਟ ਕਰ ਰਹੇ ਐਂਡ ਇੱਥੇ ਸਾਰੀ ਟੀਮ ਜਿਹੜਾ ਕਿ ਮੋਸਟ ਅਫੈਕਟਡ ਏਰੀਆ ਦੇ ਵਿੱਚ ਪਹੁੰਚ ਕਰਕੇ ਇੱਥੇ ਪਹੁੰਚੀ ਹੈ ਤੇ ਤਕਰੀਬਨ ਇਸ ਸਮੇਂ 122 ਪਰਿਵਾਰਾਂ ਨੂੰ ਇਹ ਕਿਟਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਕੁਝ ਕਿਟਸ ਅਸੀਂ ਪਹਿਲਾਂ ਸਵੇਰੇ ਦੂਜੇ ਪਿੰਡ ਦੇ ਵਿੱਚ ਦੇ ਕੇ ਆਏ ਸੀ। ਸੋ ਇਸ ਤੋਂ ਬਾਅਦ ਇੱਕ ਹੋਰ ਪਿੰਡ ਅੱਜ ਕਵਰ ਕਰਨਾ ਹੈ। ਸੋ ਇਸ ਤਰ੍ਹਾਂ ਤਕਰੀਬਨ ਅੱਜ ਦੇ ਦਿਨ ਦੇ ਵਿੱਚ 300 ਕਿਟਸ ਪ੍ਰੋਵਾਈਡ ਕੀਤੀਆਂ ਜਾਣੀਆਂ, ਜਿਹੜੀਆਂ ਕਿ ਤੁਹਾਡੀ ਸੰਗਤ ਦੀ ਸਪੋਰਟ ਦੇ ਨਾਲ ਇਹ ਸਾਰਾ ਕਾਰਜ ਹੈ ਚੱਲ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਆਸ-ਪਾਸ ਸਾਰਾ ਸ਼੍ਰੀਲੰਕਾ ਦੇ ਸਾਊਦਰਨ ਪਾਰਟ ਦੇ ਵਿੱਚ ਅਸੀਂ ਇਸ ਸਮੇਂ ਹੈਗੇ ਹਾਂ ਤੇ ਕਿਵੇਂ ਇੱਥੇ ਫਲੱਡ ਤੋਂ ਅਫੈਕਟਡ ਲੋਕ ਹੈਗੇ ਨੇ ਤੇ ਇਸ ਟਾਈਮ ਲਾਈਨਾਂ ਦੇ ਵਿੱਚ ਖੜ ਕੇ ਵੇਟ ਕਰ ਰਹੇ ਕਿ ਉਹਨਾਂ ਨੂੰ ਕੁਝ ਸਮਾਨ ਮਿਲ ਸਕੇ। ਸੋ ਆ ਲੋਕਲ ਟੀਮ ਸਾਡੀ ਇਹ ਇੱਕ ਨਾਮ ਅਨਾਉਂਸ ਕਰ ਰਹੇ ਹਨ ਐਂਡ ਚੰਪਾ ਕੁਮਾਰੀ, ਉਸ ਤੋਂ ਬਾਅਦ ਸਾਰੇ ਆਪਣਾ ਆਪਣਾ ਨਾਮ ਸੁਣ ਕੇ ਰਿਲੀਫ ਦਾ ਸਮਾਨ ਹੈ ਜੋ ਕਿੱਟ ਹੈ ਉਹ ਲਈ ਜਾ ਰਹੀ ਹੈ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸੋਮਵਾਰ ਤੋਂ ਖਾਲਸਾ ਏਡ ਦੀ ਟੀਮ ਸ਼੍ਰੀਲੰਕਾ ਪਹੁੰਚੀ ਹੋਈ ਹੈ। ਪਿਛਲੇ 4 ਦਿਨ ਤੋਂ ਟੀਮ ਵੈਸਟਰਨ ਪਾਰਟ ਦੇ ਵਿੱਚ ਕੰਮ ਕਰ ਰਹੀ ਸੀ ਔਰ ਅੱਜ ਤੋਂ ਅਸੀਂ ਜੋ ਕਿ ਸਾਊਥ ਪਾਰਟ ਸੀ ਸ਼੍ਰੀਲੰਕਾ ਦਾ, ਉੱਥੇ ਕੰਮ ਸ਼ੁਰੂ ਕੀਤਾ ਗਿਆ ਕਿਉਂਕਿ ਇਹ ਵੀ ਮੋਸਟ ਅਫੈਕਟਡ ਏਰੀਆ ਸੀ। ਇਸ ਪਿੰਡ ਦੇ ਤਕਰੀਬਨ ਇਸ ਏਰੀਆ ਦੇ 40 ਬੰਦੇ ਫਲੱਡ ਦੇ ਕਾਰਨ ਮਰ ਗਏ ਸੀਗੇ। ਸੋ ਹਜੇ ਵੀ 20 ਤੋਂ 25 ਬੰਦੇ ਮਿਸ ਨੇ। ਸੋ ਤਕਰੀਬਨ 15 ਤੋਂ 20 ਫੁੱਟ ਪਾਣੀ ਇਹਨਾਂ ਦੇ ਘਰਾਂ ਦੇ ਵਿੱਚ ਸੀਗਾ ਤੇ ਇਸ ਸਮੇਂ ਘਰ ਦਾ ਸਾਰਾ ਸਮਾਨ ਤਕਰੀਬਨ ਇਹਨਾਂ ਦਾ ਤਬਾਹ ਹੋ ਚੁੱਕਿਆ। ਸੋ ਅਕੋਰਡਿੰਗ ਟੂ ਅਸੈਸਮੈਂਟ ਜੋ ਸਾਨੂੰ ਲੋੜ ਮਹਿਸੂਸ ਹੋਈ ਤੇ ਉਹ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਐਂਡ ਥੈਂਕਸ ਸਾਰੀ ਸੰਗਤ ਦਾ ਕਿ ਜਿਹੜੇ ਖਾਲਸਾ ਏਡ ਨੂੰ ਰੈਗੂਲਰਲੀ ਸਪੋਰਟ ਕਰ ਰਹੇ ਨੇ ਤੇ ਉਹਨਾਂ ਦੀ ਸਪੋਰਟ ਦੇ ਕਰਕੇ ਅੱਜ ਸਾਰੇ ਜਿਹੜੇ ਆ ਕਾਰਜ ਨੇ ਚੱਲ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿਵੇਂ ਸਾਰੇ ਅਫੈਕਟਡ ਬੰਦੇ ਇਸ ਟਾਈਮ ਲਾਈਨਸ ਦੇ ਵਿੱਚ ਹੈਗੇ ਨੇ ਤੇ ਜੋ ਸਮਾਨ ਪ੍ਰਿਪੇਅਰ ਕੀਤਾ ਗਿਆ ਸੀਗਾ ਉਹ ਸਾਰਾ ਖਾਲਸਾ ਏਡ ਵੱਲੋਂ ਪ੍ਰੋਵਾਈਡ ਕੀਤਾ ਜਾ ਰਿਹਾ ਇਸ ਸਮੇਂ। ਉਹ ਆਹ 2 ਗੱਡੀਆਂ ਟੋਟਲੀ ਫੁੱਲੀ ਲੋਡ ਕਰਕੇ ਅੱਜ ਸਮਾਨ ਦੀਆਂ ਨਿਕਲੇ ਸੀ। 300 ਕਿੱਟ ਕੱਲ ਪ੍ਰਿਪੇਅਰ ਕੀਤੀਆਂ ਸੀ। ਸੋ ਅੱਜ ਸਵੇਰ ਤੋਂ ਡਿਲੀਵਰਿੰਗ ਦਾ ਜਿਹੜਾ ਸੈਸ਼ਨ ਹੈ ਉਹ ਚੱਲ ਰਿਹਾ ਹੈ। ਇੱਕ ਪਿੰਡ ਪਹਿਲਾਂ ਕਵਰ ਕੀਤਾ, ਇੱਕ ਹੁਣ ਚੱਲ ਰਿਹਾ। ਇਸ ਤੋਂ ਬਾਅਦ ਪਿੰਡ ਦੇ ਵਿੱਚ ਜਾਣਾ, ਉੱਥੇ ਬਾਕੀਆਂ ਦੀ ਕਿਟਸ ਡਿਸਟ੍ਰੀਬਿਊਟ ਕਰਨੀ ਹੈ। ਸੋ ਅਸੈਸਮੈਂਟ ਕਰਦਿਆਂ ਸਮੇਂ ਕਾਫੀ ਸਾਨੂੰ ਲੱਗਿਆ ਕਿ ਇਹ ਚੀਜ਼ਾਂ ਦੀ ਲੋੜ ਹੈ ਕਿਉਂਕਿ ਖਾਣ ਪੀਣ ਦਾ ਸਮਾਨ ਪਹਿਲੇ 2 ਦਿਨ ਬਹੁਤ ਜ਼ਿਆਦਾ ਲੋੜ ਸੀ। ਟੀਮ ਵੱਲੋਂ ਵੀ ਪ੍ਰੋਵਾਈਡ ਕੀਤਾ ਗਿਆ ਜੋ ਫੂਡ ਉਹਨਾਂ ਨੂੰ ਐਮਰਜੈਂਸੀ ਦੇ ਵਿੱਚ ਚਾਹੀਦਾ ਸੀ ਜਿਸ ਟਾਈਮ ਪਾਣੀ
ਉੱਥੇ ਖੜਾ ਸੀ, ਬਟ ਹੁਣ ਪਾਣੀ ਨਹੀਂ ਰਿਹਾ। ਬਟ ਇਹ ਜੋ ਰੂਟੀਨ ਵਾਲੀਆਂ ਚੀਜ਼ਾਂ ਉਹਨਾਂ ਨੂੰ ਰਿਕੁਆਇਰਮੈਂਟ ਸੀਗੀ, ਸੋ ਉਹ ਸਾਰੀ ਅਸੈਸਮੈਂਟ ਕਰਕੇ ਸੋਚ ਸਮਝ ਕੇ ਕਿੱਟ ਤਿਆਰ ਕੀਤੀ ਗਈ ਤੇ ਉਹਨਾਂ ਨੂੰ ਸਾਰੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਕਰਕੇ ਅੱਜ ਸਾਰੇ ਕਾਰਜ ਚੱਲ ਰਹੇ ਨੇ ਤੇ ਜਿੱਥੇ ਜਿੱਥੇ ਲੋੜ ਹੈ ਸਰਬਤ ਦਾ ਭਲੇ ਦਾ ਮੈਸੇਜ ਲੈ ਕੇ ਤੇ ਉੱਥੇ ਤੱਕ ਪਹੁੰਚ ਕੀਤੀ ਜਾ ਰਹੀ ਹੈ। ਸੋ ਆ ਵੀਰ ਲੋਕਲ ਟੀਮ ਜਿਨ੍ਹਾਂ ਨੇ ਕਿ ਪਹਿਲਾਂ ਹੀ ਲਿਸਟ ਪ੍ਰਿਪੇਅਰ ਕੀਤੀ ਹੋਈ ਸੀ ਐਂਡ ਇੱਕ ਇੱਕ ਨਾਮ ਬੋਲ ਰਹੇ ਹੈ ਐਂਡ ਨਾਲ ਨਾਲ ਟਿਕ ਲਗਾਈ ਜਾ ਰਹੇ ਹੈ ਜਿਹੜਾ ਇਹਨਾਂ ਤੋਂ ਕਿੱਟ ਰਿਸੀਵ ਕਰ ਰਿਹਾ। ਸੋ 122 ਫੈਮਲੀਜ਼ ਇਸ ਪਿੰਡ ਦੇ ਵਿੱਚ ਹੈਗੀਆਂ ਤੇ ਅੱਜ ਉਹਨਾਂ ਨੂੰ ਡਿਸਟ੍ਰੀਬਿਊਸ਼ਨ ਹੋਣੀ ਹੈ। ਸੋ ਸਾਰੀ ਸੰਗਤ ਦਾ ਥੈਂਕਸ। Sandul Chamar, Sandul Litia, Sandul Chamar. Briant, Gampatirana, Brianti. ਸੋ ਇਹ ਪਿੰਡ ਦੀ ਸਭ ਤੋਂ ਸੇਫ ਸਾਈਟ ਸੀ ਕਿ ਜਿੱਥੇ ਇਸ ਸਮੇਂ ਅਸੀਂ ਇੱਕ ਬੇਸ ਜਿਹਾ ਬਣਾ ਕੇ ਸਾਰੀ ਡਿਸਟ੍ਰੀਬਿਊਸ਼ਨ ਦਾ ਜਿਹੜਾ ਕਾਰਜ ਹੈ ਉਹ ਚਲਾਇਆ ਜਾ ਰਿਹਾ ਤੇ ਇਸ ਤੋਂ ਅੱਗੇ ਸਾਰਾ ਤਕਰੀਬਨ ਇਹ ਪਿੰਡ ਪਾਣੀ ਦੇ ਵਿੱਚ ਡੁੱਬਿਆ ਹੋਇਆ ਸੀਗਾ। ਅਗਰ ਨੈਟਵਰਕ ਚੱਲਦਾ ਤੇ ਮੈਂ ਤੁਹਾਨੂੰ ਦਿਖਾਉਣ ਦੀ ਵੀ ਕੋਸ਼ਿਸ਼ ਕਰਦਾ। ਆਹ ਦੇਖੋ, ਅਗਰ ਪਾਣੀ ਦਿਸ ਰਿਹਾ ਸਾਰਾ ਪਿੰਡ ਅੱਗੇ ਪਾਣੀ ਦੇ ਨਾਲ ਡੁੱਬਿਆ ਹੋਇਆ। ਇਹਨਾਂ ਦੇ ਘਰ ਸਾਰੇ ਪਾਣੀ ਦੇ ਵਿੱਚ ਹਜੇ ਵੀ 4-4 ਫੁੱਟ 5-5 ਫੁੱਟ ਪਾਣੀ ਹੈ। ਸੋ ਆਹ ਲਾਈਵ ਕਰਨ ਦਾ ਰੀਜ਼ਨ ਇਹੀ ਹੈ ਕਿ ਜਿਹੜੇ ਵੀਰ ਭੈਣਾਂ ਖਾਲਸਾ ਏਡ ਨੂੰ ਸਪੋਰਟ ਕਰ ਰਹੇ ਨੇ ਤੇ ਗਰਾਊਂਡ ਜ਼ੀਰੋ ਦੀ ਜੋ ਰਿਐਲਿਟੀ ਹੈ ਉਹਨਾਂ ਨੂੰ ਦਿਖਾਈ ਜਾ ਸਕੇ ਕਿ ਕਿਵੇਂ ਫਲੱਡ ਤੋਂ ਅਫੈਕਟਡ ਆ ਸ਼੍ਰੀਲੰਕਾ ਇਸ ਟਾਈਮ ਹੈਗਾ ਤੇ ਕੀ ਕਾਰਜ ਕੀ ਸੇਵਾਵਾਂ ਇਸ ਟਾਈਮ ਇੱਥੇ ਚੱਲ ਰਹੀਆਂ ਨੇ ਤੇ ਕੀ ਚੀਜ਼ਾਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਖਾਲਸਾ ਏਡ ਵੱਲੋਂ। ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਜਿਨ੍ਹਾਂ ਦੇ ਕਰਕੇ ਅੱਜ ਆ ਵੋਲੰਟੀਅਰਸ ਆ ਸਾਰੀ ਟੀਮ ਇੱਥੇ ਪਹੁੰਚੀ ਆ ਤੇ ਦਿਨ ਰਾਤ ਇੱਕ ਕਰਕੇ ਸਾਰੇ ਕਾਰਜ ਸੇਵਾ ਦੇ ਜਿਹੜੇ ਕਿ ਉਹ ਚਲਾਏ ਜਾ ਰਹੇ ਨੇ ਤੇ ਇੱਥੇ ਵੀ ਆ ਕੇ ਲੋਕਾਂ ਦਾ ਬਹੁਤ ਪਿਆਰ ਮਿਲਿਆ ਕਿ ਜਿਨ੍ਹਾਂ ਨੇ ਕਦੇ ਸਿੱਖਾਂ ਨੂੰ ਦੇਖਿਆ ਤੱਕ ਨਹੀਂ ਸੀਗਾ ਜਾਂ ਜਿਹੜੇ ਸਿੱਖਾਂ ਨੂੰ ਸਿਰਫ ਜਾਣਦੇ ਸੀ ਕਿ ਉਹ ਸਿਰਫ ਬੱਲੇ ਬੱਲੇ ਕਰਦੇ ਨੇ, ਅੱਜ ਉਹ ਸੇਵਾ ਕਰਨ ਲਈ ਸਾਡੇ ਕੋਲ ਪਹੁੰਚੇ ਨੇ ਤੇ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ ਕਿ ਸੰਗਤ ਦੀ ਸਪੋਰਟ ਦੇ ਨਾਲ ਇੱਕ ਸੇਵਾ ਦਾ ਜਿਹੜਾ ਕਨਸੈਪਟ ਹੈ ਉਹ ਇੱਕ ਵਰਲਡ ਵਾਈਡ ਜਿੱਥੇ ਕਿ ਨਹੀਂ ਪਤਾ ਲੋਕਾਂ ਨੂੰ ਉੱਥੇ ਪਹੁੰਚਾਇਆ ਜਾਵੇ। ਸੋ ਆਹ ਸਾਰੀਆਂ ਕਿਟਸ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਸੋ ਆਹ ਫਲੋਰ ਮੈਟਸ ਜਿਵੇਂ ਕਿ ਪਾਣੀ ਦੇ ਕਰਕੇ ਉਹਨਾਂ ਦੇ ਸਾਰੇ ਜੋ ਮੈਟਰੈਸ ਸੀਗੇ ਗਿੱਲੇ ਹੋ ਕੇ ਖਰਾਬ ਹੋ ਚੁੱਕੇ ਹਨ ਤੇ ਉਹਨਾਂ ਨੂੰ ਇਹ ਫਲੋਰ ਮੈਟਸ ਪ੍ਰੋਵਾਈਡ ਕੀਤਾ ਜਾ ਰਿਹਾ ਐਂਡ ਜਿਵੇਂ ਕਿ ਪਾਣੀ ਤੋਂ ਬਾਅਦ ਮੱਛਰਾਂ ਕਰਕੇ ਬਹੁਤ ਪ੍ਰੋਬਲਮ ਹੋ ਜਾਂਦੀ ਹੈ ਤਾਂ ਇਹ ਮੱਛਰਦਾਨੀ ਜਿਹੜੀ ਕਿ ਮੌਸਕੀਟੋਸ ਤੋਂ ਇਹਨਾਂ ਨੂੰ ਬਚਾ ਸਕਦੀ ਹੈ ਉਸ ਕਰਕੇ ਇਹ ਸੋ ਸਾਰੀਆਂ ਇਹ ਚੀਜ਼ਾਂ ਲੋੜ ਵਾਲੀਆਂ ਅਸੈਸਮੈਂਟ ਦੇ ਅਕੋਰਡਿੰਗਲੀ ਜਿਵੇਂ ਕਿ ਅਸੈਸਮੈਂਟ ਕੀਤੀ ਗਈ ਜੋ ਆਈਟਮ ਸਾਨੂੰ ਲੱਗਿਆ ਕਿ ਆ ਲੋੜ ਹੈ ਜਾਂ ਇਹਨਾਂ ਨੂੰ ਨਹੀਂ ਪਹੁੰਚੀਆਂ ਜਾ ਰਹੀਆਂ ਗਵਰਨਮੈਂਟ ਵੱਲੋਂ ਜਾਂ ਹੋਰ NGOs ਵੱਲੋਂ ਤਾਂ ਉਹ ਆਈਟਮ ਸਿਲੈਕਟ ਕਰਕੇ ਉਹਨਾਂ ਨੂੰ ਪਹੁੰਚਾਈਆਂ ਜਾ ਸਕਣ। So this is our main guy from Sri Lanka. And again thank you ਸਾਰੀ ਸੰਗਤ ਦਾ, ਸਾਰੇ ਸਪੋਰਟਰਸ ਦਾ, ਸਾਰੇ ਡੋਨਰਸ ਦਾ ਜਿਹੜੇ ਕਿ ਰੈਗੂਲਰਲੀ ਖਾਲਸਾ ਏਡ ਨੂੰ ਸਪੋਰਟ ਕਰ ਰਹੇ ਆ ਐਂਡ ਤੁਸੀਂ ਕਮੈਂਟਸ ਦੇ ਵਿੱਚ ਲਿੰਕ ਵੀ ਦੇਖ ਸਕਦੇ ਹੋ ਕਿ ਡੋਨੇਸ਼ਨ ਦਾ ਲਿੰਕ ਆ ਰਿਹਾ ਐਂਡ ਤੁਸੀਂ ਵੋਲੰਟੀਅਰਲੀ ਡੋਨੇਸ਼ਨ ਲਈ ਤੁਸੀਂ ਵੈਬਸਾਈਟ ਤੇ ਲੌਗਇਨ ਕਰ ਸਕਦੇ ਹੋ www.khalsaaid.org। ਸੋ ਕਿਸੇ ਤਰ੍ਹਾਂ ਵੀ ਤੁਸੀਂ ਸਪੋਰਟ ਕਰਨਾ ਚਾਹੋ ਖਾਲਸਾ ਏਡ ਨੂੰ ਤੁਸੀਂ ਵੈਬਸਾਈਟ ਤੇ ਈਮੇਲ ਆਈਡੀਜ਼ ਅਵੇਲੇਬਲ ਨੇ, ਤੁਸੀਂ ਈਮੇਲ ਕਰ ਸਕਦੇ ਹੋ। ਸੋ ਅਗੇਨ ਥੈਂਕ ਯੂ
ਐਂਡ ਇਸੇ ਤਰ੍ਹਾਂ ਕੰਟੀਨਿਊ ਸਪੋਰਟ ਕਰਦੇ ਰਹੋ। Akmal तुम्हारा सिंह लकमाल कुमार ਕਾਫੀ ਕਮੈਂਟਸ ਆ ਰਹੇ ਹੈ ਸ਼੍ਰੀਲੰਕਾ ਤੋਂ ਕਿ ਅਸੀਂ ਵੀ ਸ਼੍ਰੀਲੰਕਾ ਰਹਿੰਦੇ ਆ ਐਂਡ ਥੈਂਕਸ ਕਰ ਰਹੇ ਹਾਂ ਕਿ ਤੁਸੀਂ ਸਾਡੀ ਕੰਟਰੀ ਦੇ ਵਿੱਚ ਆ ਕੇ ਸਪੋਰਟ ਕਰ ਰਹੇ ਹੋ। ਸੋ ਇਹ ਸਰਬੱਤ ਦਾ ਭਲਾ ਦਾ ਜੋ ਮੈਸੇਜ ਹੈ, ਬਸ ਖਾਲਸਾ ਏਡ ਦਾ ਹੀ ਮੋਟਿਵ ਹੈ ਕਿ ਉਹ ਕਰੋਸ ਦਾ ਕੰਟਰੀ, ਕਰੋਸ ਦਾ ਵਰਲਡ ਸਾਰਾ ਪਹੁੰਚਾਇਆ ਜਾ ਸਕੇ ਕਿ ਸੇਵਾ ਦਾ ਮਤਲਬ ਕੀ ਆ। ਤੇ ਉਹ ਸੇਵਾ ਦਾ ਮਤਲਬ ਅੱਜ ਜਿੱਥੇ ਇਨਸਾਨੀਅਤ ਦੇ ਨਾਤੇ ਲੋੜ ਹੈ ਉਸ ਜਗ੍ਹਾ ਤੇ ਪਹੁੰਚਾਇਆ ਜਾ ਰਿਹਾ। ਸੋ ਇਸੇ ਤਰ੍ਹਾਂ ਅਸੀਂ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਸ਼੍ਰੀਲੰਕਾ ਦੇ ਵਿੱਚ ਹੜ੍ਹ ਦੇ ਪੀੜਤ ਪਰਿਵਾਰਾਂ ਲਈ ਰੈਗੂਲਰਲੀ ਕੰਮ ਚੱਲ ਰਿਹਾ। ਸੋ ਜਿਵੇਂ ਜਿਵੇਂ ਤੁਸੀਂ ਸਪੋਰਟ ਕਰ ਸਕਦੇ ਹੋ ਇਸੇ ਤਰ੍ਹਾਂ ਖਾਲਸਾ ਏਡ ਨੂੰ ਕਰਦੇ ਰਹੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।